डेली पोस्ट देख रहे सारे ही दर्शकों का मेरे वालों जाने की सुखा खेड़ी वालों स्वागत है। कुछ दिन पहला एक सोशल मीडिया से एक खबर वायरल हो रही थी जिस दे विच अमरगढ़ के अधीन, जी हाँ, थाना अमरगढ़ के अधीन पैंदा पिंड चपरौदा इतों कुछ दलित परिवारों से कोई चोरी का मामला दर्ज करने की गल कही जाती है। उसनों लैके असी पिंड चपरौदे पहुंचे हाँ जी, और इस समय घर खड़े हाँ फिल्मी कलाकार हॉबी धालीवाल जी को जाणांगे जो नौ उछल रहा उन्हों का इस मामले को लैके। हालांकि ऑन रिकॉर्ड के हॉबी धालीवाल का नाँ कित भी नहीं पाया गया, तो आखिरकार की वजह रही आ जिहड़ा हॉबी धालीवाल उसके नाँ इस तरह सोशल मीडिया से उठाया जा रहा। गलबात करते हैं हॉबी धालीवाल जी ना। जी स्वागत है तुहाडा जी। डेली पोस्ट पंजाबी देखते हैं सारे ही दर्शकों मेरे वालों प्यार भरी सत श्री अकाल। मेरा पिंड चपड़ौदा, गल खरबूजे की हो रही है, खरबूजे की गल ही नहीं है यार, गल बलियां कणक दियां बलियां की चोरी की है। कणक दियां बलियां एक जट के खेत चों जिहड़ा मेरे परिवार का नहीं है। हाँ, मेरा सारा पिंड मेरा परिवार है, पर जिवें परिवार आप चाचा मामा भूआ ताए का बेटा इन्हूं कह दें, उवें साडा खून का रिश्ता नहीं है। जिंदा सरपंच कहने असी जिंदे ने कहा कि मेरे खेत चों बलियां चोरी हुई ने, पिंड च तलाशी की गई लब गई बलियां। परिवार ने कहा मैं नाम भुल रहा भोली कौर भोली होना ने कि यह बलियां असी चुक के लिया ने, पिंड इकट्ठा किया गया, थाने रपट दी गई, पिंड के लोगों को बुला के दिखाया गया कि बलियां यह भाई वड्डियां हुई ने, चुगिया नहीं हुई, क्योंकि चुगिया हुई बलियां तो वड्डियां हुई बलियां फर्क होंदा है और सच्ची मुची फर्क होंदा। थानेदार साहब आए, मनजोत सिंह सब इंस्पैक्टर, उन्होंने इनकुआरी की, मसले को नबेड़न की कोशिश की, नहीं नबेड़िया, थाने बुलाया गया अगले दिन दोनों पार्टीज़, दोनों पार्टियों चो एक पार्टी भोली कौर होने वाली पार्टी सी जिहड़ी परिवार वो नहीं पहुँचा किसी कारण करके, तो गल अगले दिन तो पै गई। अगले दिन फिर थानेदार साहब इत्थे आए, उन्होंने फिर दोबारा थाने आने वास्ते कहा इन्हों, पर उस रात इन्होंने बलियां कढ लिया। बलियां कढ़ वास्ते जिहड़ा ट्रैक्टर थ्रैशर आया सी ओह हैप्पी नाँ का मुंडा जिहड़ा वीडियो मेरे खिलाफ पाई हुई है, अक्सर ही चुगी हुई बलियां थ्रैशर राही कढ़दे ने, कुट के भी कढ़ लैंदे ने, इन्नियां बलियां चुक के इन्नियां बलियां कट्ठियां नहीं हुंदियां। मेरे हिसाब नाल पंड दो पंड तीन पंड किन्नियां क बलियां हुंदियां ने, क्योंकि एक जमाना हुंदा सी जदों टैक्नीकली साउंड नहीं सी हुंदियां साडियां भरे चक्कने, उदों बलियां डिग जाणियां, या फिर थ्रैश जदों अपना कंबाइन चलनी उदों, हुण कंबाइनस इन्नियां टैक्नीकली साउंड ने कि बली डिगण नहीं दिंदियां, ते किसान भी जागरूक ने वो नहीं होंदियां। हुण कंबाइना कीड़ियां वांगू कंबाइना हो गईयां, सो आराम नाल वड्डियां जांदियां ने, उन्नियां नहीं हुंदियां, फिर भी 20-30-40-50 किलो एक मेहनत करके कोई गरीब परिवार इकट्ठा कर लैंदा, उहनूं रोकिया भी नहीं जांदा हुंदा, ते सौंभ नहीं खाधी जांदी कि बलियां हुंदियां ही नहीं। हाँ, पर साबत बली होगी, उहदे च दाणे सारे सही सलामत होणगे, उहदे नाल इन्नी सारी नाड़ भी होगी नाल, इह नहीं हो सकदा। बली एक इत्थे पई आ खेत, एक खेत चों किवें एक पंड बलियां दी लभ गई, उस तो बाद मामला दर्ज हो गया। सॉरी, आपां गल किसे होर पासे लै गए सी, मामला इन्हां ने रात नूं खुरद बुरद करता, उह थ्रैशर नाल कढ़ती, उह भी जिंदे दे खेत थ्रैशर खड़ा के इन्हां ने थ्रैश कीती आ। मामला चोरी दा ते चोरी दे किते समान दी जदों इनकुआरी हो रही सी उहदे विच खुरद बुरद करन दी धारा ला के रजिस्टर्ड हो गया केस। ਹੌਬੀ ਧਾਲੀਵਾਲ ਕਿੱਥੇ ਨਜ਼ਰ ਆਉਂਦਾ? ਇਹਦੇ 'ਚ ਕਿਤੇ ਨਜ਼ਰ ਨਹੀਂ ਆਉਂਦਾ, ਮੈਂ ਇੱਥੇ ਜਾ ਰਿਹਾ ਸੀ ਕਿ ਹੌਬੀ ਧਾਲੀਵਾਲ ਇੱਥੇ ਇਸ ਤੱਕ ਚੋਰੀ ਹੋਈ ਕਿ ਨਹੀਂ ਹੋਈ, ਬੱਲੀਆਂ ਦੇਖੀਆਂ ਗਈਆਂ ਕਿ ਨਹੀਂ ਦੇਖੀਆਂ ਗਈਆਂ, ਇਕੱਠ ਹੋਇਆ ਕਿ ਨਹੀਂ ਹੋਇਆ, ਪਰਚਾ ਦਰਜ ਹੋਇਆ ਕਿ ਨਹੀਂ ਹੋਇਆ, ਖੁਰਦ ਬੁਰਦ ਹੋਇਆ ਕਿ ਨਹੀਂ ਹੋਇਆ, ਉਹ ਖੇਤ ਦੇ ਵਿੱਚ ਸੀ ਕਿ ਥਰੈਸ਼ਰ ਬਾਹਰ ਖੜਾ ਸੀ, ਇਹਦੇ 'ਚ ਕਿਤੇ ਵੀ ਹੌਬੀ ਧਾਲੀਵਾਲ ਨਹੀਂ ਆਇਆ। ਇਹ ਹੌਬੀ ਧਾਲੀਵਾਲ ਇੱਕ ਗੱਲ ਜਿਹੜੀ ਪਿੰਡ 'ਚ ਇਕੱਠਿਆ ਹੋਇਆ ਸੁਣੀ ਗਈ ਆ ਉਹ ਉਹਦੇ ਆਧਾਰ 'ਤੇ ਹੌਬੀ ਬੋਲ ਰਿਹਾ ਹੈ। ਕੀ ਹੌਬੀ ਨੇ ਕੋਈ ਪ੍ਰੈਸ਼ਰ ਪਾਇਆ ਹੋ ਸਕਦਾ? भाई जी प्रेशर नहीं पैदा मेरे स्रोते हो, तुसी पंजाबी हो, बहुत जागरूक हो, ऐ प्रेशर नहीं पैदा। कौन आपकी जान ते खेड़दा? उन्हां नूं आपकी नौकरी नहीं प्यारी जिन्हां ने परचा दर्ज किया? की मनजोत सिंह नूं लिखत देखी नहीं एप्लीकेशन? मनजोत सिंह आया नहीं इत्थे, फिर रजिस्टर्ड होया परचा? कोई रंजिश तां नहीं? मेरा परिवार है, कोई रंजिश नहीं। मैं हुण भी देखो दो चीज़ां ने कि एक तां बिना जिहड़ा मेरा दर्द है वो ये है कि मैनू
ਪਰਚਾ ਦਰਜ ਹੋਣ ਤੋਂ 2 ਦਿਨ ਬਾਅਦ ਹਰਜੀਤ ਸਿੰਘ ਦਾ ਸਨਮਾਨ ਦੇ ਵਿੱਚ ਥਾਣੇ 'ਚ ਬੁਲਾਇਆ ਜਾਂਦਾ ਕਿ ਮੈਂ ਵੀ ਹਰਜੀਤ ਸਿੰਘ ਹਾਂ, ਮੈਂ ਉਹ ਪੋਸਟਰ ਵੀ ਫੜਦਾ, ਮੈਂ ਹਰਜੀਤ ਸਿੰਘ ਦੀ ਨੇਮ ਪਲੇਟ ਵੀ ਲਾਉਣਾ, ਮੈਂ ਉੱਥੇ ਜਾਗਰੂਕ ਵੀ ਕਰਦਾ, ਮੈਂ ਮਾਸਕਸ ਵੀ ਵੰਡਦਾ ਸੜਕ 'ਤੇ ਆ ਕੇ ਐਜ਼ ਐਨ ਆਰਟਿਸਟ। ਅਤੇ ਉਹ ਆਰਟਿਸਟ ਵੀ ਤੁਹਾਡਾ ਹੀ ਬਣਾਇਆ ਹੋਇਆ, ਪੰਜਾਬੀਆਂ ਦਾ ਬਣਾਇਆ ਹੋਇਆ। ਮੈਂ ਇੱਕ ਮਿਹਨਤ ਕਸ਼ ਨਿੱਕੀ ਜੀ ਇੱਕ ਸੋਚ ਲੈ ਕੇ ਗਿਆ ਸੀਗਾ ਫਿਲਮਾਂ 'ਚ, ਤੁਹਾਡਾ ਪਿਆਰ ਹੋ ਗਿਆ, ਹੋਬੀ ਧਾਲੀਵਾਲ ਬਣਾ ਦਿਓ ਤੁਸੀਂ। ਹੁਣ ਕੀ ਤੁਸੀਂ ਆਪਣੇ ਸਰੋਤਿਆਂ, ਮੇਰੇ ਖਿਲਾਫ ਸਰੋਤਿਆਂ ਨਾਲ ਮੈਂ ਇਹ ਗੱਲ ਕਰਦਾ ਕਿ ਮੇਰੇ ਖਿਲਾਫ ਇੰਨਾ ਕੂੜ ਪ੍ਰਚਾਰ ਕੀਤਾ ਗਿਆ, ਮੈਨੂੰ ਦਰਦ ਹੋਇਆ, ਦਰਦ ਮੈਨੂੰ ਇਹ ਹੋਇਆ ਕਿ ਯਾਰ ਮੇਰੀ ਮਿਹਨਤ ਦੇ ਉੱਤੇ ਪਾਣੀ ਫੇਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਦੂਸਰਾ ਦਰਦ ਇਹ ਹੋਇਆ ਕਿ ਉਹ ਮਾਨਸਿਕਤਾ ਤੁਹਾਡੀ ਕਿੱਥੇ ਗਈ ਜਿਹੜੀ ਪੰਜਾਬੀਆਂ ਦੀ ਸੋਹਣੀ ਮਾਨਸਿਕਤਾ। ਮੈਨੂੰ ਤੁਹਾਡੀ ਮਾਨਸਿਕਤਾ 'ਤੇ ਤਰਸ ਆਇਆ ਜਿਨ੍ਹਾਂ ਨੇ ਮੇਰੇ ਖਿਲਾਫ਼ ਕੂੜ ਪ੍ਰਚਾਰ ਕੀਤਾ, ਹੋਬੀ ਧਾਲੀਵਾਲ ਦੇ ਪਰਿਵਾਰਕ ਮੈਂਬਰਾਂ ਵੱਲੋਂ ਝੂਠਾ ਪਰਚਾ ਦਰਜ। ਪਰਚਾ ਸੱਚਾ ਸੀ, ਮੇਰੇ ਪਰਿਵਾਰਕ ਮੈਂਬਰ ਕੀ ਤੁਹਾਡੇ ਰਿਸ਼ਤੇਦਾਰ ਸੀ ਜਿਹਨਾਂ ਪਰਚਾ? ਨਹੀਂ, ਮੇਰਾ ਨਹੀਂ ਯਾਰ, ਕੋਈ ਰਿਸ਼ਤਾ ਨਹੀਂ ਮੇਰੇ ਨਾਲ, ਮਤਲਬ ਮਾਮੇ ਚਾਚੇ ਤਾਇਆਂ ਦੇ ਪੁੱਤ ਭਤੀਜੇ ਨੇ, ਨਹੀਂ ਮੇਰਾ ਕੁਛ ਨਹੀਂ। ਉਹ ਤਰਖਾਣ ਮਾਜਰਾ ਪਰਿਵਾਰ ਹੈ, ਤਰਖਾਣ ਮਾਜਰਾ ਪਿੰਡ ਹੈ ਅਮਲੋ ਕੋਲ, ਉੱਥੋਂ ਇਹਨਾਂ ਨੇ 10 ਸਾਲ ਆ ਕੇ ਪਹਿਲਾਂ ਥੋੜ੍ਹੀ ਜਿਹੀ ਜ਼ਮੀਨ ਖਰੀਦੀ ਆ, ਬਾਕੀ ਇਹ ਜ਼ਮੀਨ ਠੇਕੇ 'ਤੇ ਲੈ ਕੇ ਆਉਂਦੇ ਨੇ। ਹਾਂ, ਕਿਸਾਨ ਪਰਿਵਾਰ ਹੈ, ਹੁਣ ਵੀ ਤਖਾਣ ਮਾਜਰੀਏ ਕਹਿੰਦੇ ਹਾਂ ਅਸੀਂ, ਤਖਾਣ ਮਾਜਰੀਆਂ ਦੇ ਜਾ ਉਹਨਾਂ ਦੇ ਲੈ ਆਓ, ਉਹਨਾਂ ਦੇ ਆਹ ਹੋ ਗਿਆ, ਉਹਨਾਂ ਆਹ ਹੋ ਗਿਆ, ਇੱਦਾਂ ਹੈ। ਹੋਬੀ ਧਾਲੀਵਾਲ ਨੂੰ ਕਿਉਂ ਵਿੱਚ ਘੜੀਸਿਆ ਗਿਆ ਮੈਨੂੰ ਸਮਝ ਨਹੀਂ ਆਈ, ਅਤੇ ਉਸ ਮਾਨਸਿਕਤਾ 'ਤੇ ਮੈਨੂੰ ਤਰਸ ਆਉਂਦਾ। ਕਿੰਨੇ ਬਿਮਾਰ ਲੋਕ ਨੇ ਜਿਹੜੇ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਨੌਲੇਜ ਤੋਂ ਬਸ ਹੋਬੀ ਧਾਲੀਵਾਲ ਗੰਦਾ ਆਏ ਆ, ਆਇਆ ਪਤਾ ਨਹੀਂ ਕੀ ਕੂੜ ਪ੍ਰਚਾਰ ਯਾਰ। ਸੋਸ਼ਲ ਮੀਡੀਆ ਵਾਲੇ ਸਟ੍ਰੈਡਰ ਲੈਣ ਦੀ ਕੋਸ਼ਿਸ਼ ਵੀ ਕਰਦੇ ਹੋਣਗੇ ਵੀ ਹਾਂ ਹੋਬੀ ਧਾਲੀਵਾਲ ਦਾ ਨਾਂ ਯੂਜ਼ ਕਰਕੇ ਕੁਛ ਆਪਾਂ ਪਾ ਦਈਏ, ਸ਼ਾਇਦ ਉਹਦਾ ਨਾਂ ਚੱਲੀ ਜਾਵੇ, ਹੋ ਸਕਦਾ ਵੀ ਲੋਕ ਜਿਹੜੇ ਅਜਿਹਾ ਕਰਨ ਮੰਨ ਜਾਣ ਨਾ। ਜੇ ਕੋਈ ਮਸ਼ਹੂਰ ਹੁੰਦਾ, ਮੈਨੂੰ ਬਦਨਾਮ ਕਰਕੇ ਮਸ਼ਹੂਰ ਹੁੰਦਾ ਤਾਂ ਉਹ ਕਹੇ ਵੀ ਬਾਈ ਜੀ ਮੈਂ ਮਸ਼ਹੂਰੀ ਵਾਸਤੇ ਪਾ ਰਿਹਾ ਇਹ ਸਾਰਾ ਕੁਛ, ਮੈਨੂੰ ਮਸ਼ਹੂਰ ਹੋ ਲੈਣ ਦਿਓ, ਹੋ ਲਵੇ। ਜੇ ਮੇਰਾ ਨੁਕਸਾਨ ਨਹੀਂ ਹੋ ਰਿਹਾ, ਜਾਂ ਚਲੋ ਮੇਰਾ ਥੋੜ੍ਹਾ ਬਹੁਤ ਨੁਕਸਾਨ ਕਰਕੇ ਤੂੰ ਮਸ਼ਹੂਰ ਹੋ ਰਿਹਾ ਭਰਾਵਾ, ਹੋ ਲਾ, ਪਰ ਮੈਨੂੰ ਤਾਂ ਦੱਸ ਦੇਣਾ ਵੀ ਮੈਂ ਮਸ਼ਹੂਰ ਹੋਣ ਵਾਸਤੇ ਪਾਇਆ। ਜੇ ਤੂੰ ਸਹੀ ਮਾਨਸਿਕਤਾ ਆਪਦੀ ਕਹਿਣਾ ਵੀ ਮੈਂ ਦਿਮਾਗੀ ਤੌਰ 'ਤੇ ਸਹੀ ਹਾਂ ਅਤੇ ਤੂੰ ਮੇਰੇ ਖਿਲਾਫ਼ ਲਿਖ ਕੇ ਪਾ ਰਿਹਾ, ਪਹਿਲਾਂ ਜਾਂਚ ਤਾਂ ਲੈ ਵੀ ਕੀ ਲਿਖ ਕੇ ਪਾਵਾਂ, ਤੂੰ ਕੀ ਪਾ ਰਿਹਾ, ਅਸਲੀਅਤ ਪਤਾ ਕਰ ਲਿਆ ਕਰੋ। ਸੋਸ਼ਲ ਮੀਡੀਆ ਸਭ ਵਾਸਤੇ ਸਾਂਝਾ, ਅਤੇ ਮੈਂ ਇੱਥੇ ਨਾਲੋ ਨਾਲ ਇੱਕ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਬਹੁਤ ਜ਼ਿਆਦਾ ਗੌਰ ਕਰੋ, ਕਿਉਂਕਿ ਸ਼ਹਿਰ ਦੇ ਵਿੱਚ ਦਲਿਤ ਪਰਿਵਾਰ ਦਾ ਹੋਣਾ ਸ਼ਾਇਦ ਇੱਕ ਹੋਰ ਗੱਲ ਹੈ, ਪਰ ਪਿੰਡਾਂ ਦੇ ਵਿੱਚ ਦਲਿਤ ਪਰਿਵਾਰ ਅਤੇ ਜੱਟ ਕਿਸਾਨ ਪਰਿਵਾਰ ਦੇ ਸੰਬੰਧ ਬਹੁਤ ਗੂੜੇ ਨੇ, ਬਹੁਤ ਜ਼ਿਆਦਾ ਗੂੜੇ ਨੇ, ਇੱਕ ਦੂਸਰੇ ਦਾ ਨਹੀਂ ਸਰ ਸਕਦਾ ਇਹਨਾਂ ਆਪਸ 'ਚ, ਠੀਕ ਹੈ, ਬਿਲਕੁਲ ਨਹੀਂ ਸਰਦਾ। ਸੋ ਇਹ SC BC ਐਕਟ ਜਿਹੜਾ ਬਾਅਦ 'ਚੋਂ ਮੈਡਮ ਕਾਂਗੜਾ ਜੀ ਨੂੰ ਦਿੱਤਾ ਗਿਆ, ਉਹ ਪਰਚਾ ਦਰਜ ਹੋਣ ਤੋਂ 2 ਦਿਨ ਬਾਅਦ ਦਿੱਤਾ ਗਿਆ। ਪਰਚਾ ਹੋਣ ਵਾਸਤੇ ਪੁਲਿਸ ਨੇ 3 ਦਿਨ ਲਾਏ, 2 ਦਿਨ ਪਿੰਡ 'ਚ ਲੱਗ ਗਏ, ਇਟ ਮੀਨਸ 7 ਦਿਨ ਪਹਿਲਾਂ ਦੀ ਗੱਲ, ਉਹ ਫਿਰ ਪਰਚਾ ਦਰਜ ਹੋਣ ਤੋਂ 2 ਦਿਨ ਬਾਅਦ ਉੱਥੇ ਗਏ। ਬਾਕੀ ਇੱਕ ਭਾਈ ਸਾਹਿਬ ਬੋਲ ਰਹੇ ਨੇ ਕਿ ਮੈਂ ਹੋਬੀ ਇੱਥੋਂ ਇਨਕਮ ਟੈਕਸ 'ਚ ਫਾਇਦਾ ਲੈਂਦਾ ਹੋਊਗਾ ਜਾਂ ਉਹਦੀ ਮੈਂ ਇਨਕੁਆਇਰੀ ਕਰਾਊਂਗਾ। ਮੈਂ ਨੰਬਰ ਬੋਲਤਾ ਅੱਜ ਆਪਦਾ ਫੇਸਬੁੱਕ 'ਤੇ, ਮੇਰਾ ਨੰਬਰ ਡਾਇਲ ਕਰ ਲਿਓ, ਇੱਕੋ ਹੀ ਨੰਬਰ ਹੈ ਮੇਰੇ ਕੋਲ, ਮੇਰੇ ਕੋਲ ਆ ਜਿਓ, ਮੈਂ ਤੁਹਾਨੂੰ CA ਕੋਲ ਲੈ ਕੇ ਜਾਊਂ, ਇਨਕਮ ਟੈਕਸ ਦਾ ਪੈਨ ਕਾਰਡ ਦੇ ਦੂੰਗਾ, ਮੇਰੀਆਂ ਸਾਰੀਆਂ ਰਿਟਰਨਸ ਤੁਹਾਡੇ ਸਾਹਮਣੇ ਹੋਣਗੀਆਂ। ਐਨਰਜੀ ਨਾ ਵੇਸਟ ਕਰਿਓ, ਮੈਂ ਤੁਹਾਡੀ ਮਦਦ ਕਰੂੰਗਾ, ਮੇਰੀ ਕੋਈ ਵੀ ਇਨਕੁਆਇਰੀ ਕਰਾਓ, ਐਂਡ ਇਹ ਜ਼ਰੂਰ ਇਨਕੁਆਇਰੀ ਕਰਾ ਲਿਓ, ਮੈਂ, ਮੇਰੇ ਬ੍ਰਦਰ, ਮੇਰੀ ਭੈਣ, ਮੇਰਾ ਭਣੋਈਆ ਜਾਂ ਮੇਰੇ ਪਿਤਾ ਜੀ ਦੇ ਖਿਲਾਫ ਕਿਸੇ ਥਾਣੇ 'ਚ ਕੁਛ ਵੀ ਪੈਂਡਿੰਗ ਹੈ ਉਹ ਪੁੱਛ ਲਿਓ। ਹਾਂ, ਮੇਰੇ ਤੋਂ ਪੁੱਛ ਲਿਓ ਕਿ ਜਿਸ ਪਰਿਵਾਰ ਦਾ ਹੈਪੀ ਬੋਲ ਰਿਹਾ ਕਿ ਇੱਕ ਹੋਬੀ ਕਲਾਕਾਰ ਜਿਹਾ, ਹੋਬੀ ਜਿਹਾ ਕਲਾਕਾਰ ਜਿਹਾ ਟਾਈਪ ਬੋਲ ਰਿਹਾ, ਉਹਦੇ ਅਤੇ ਹਰਮੀਤ ਸਿੰਘ ਦੇ ਖਿਲਾਫ ਕਿੰਨੀਆਂ ਕੁ ਪਰਚੀਆਂ, ਕਿੰਨੇ ਕੁ ਪਰਚੇ, ਕਿੰਨੇ ਕੁ ਇਨਕੁਆਇਰੀਜ਼ ਪੈਂਡਿੰਗ ਨੇ ਮੈਂ ਦੱਸ ਦੂੰਗਾ। ਦਿਲੋਂ ਦੁੱਖ ਤਾਂ ਹੋਇਆ ਹੋਏਗਾ ਜੀ, ਬਹੁਤ ਦੁੱਖ ਹੋਇਆ, ਮੈਂ ਕਦੇ ਗੁੱਸੇ 'ਚ ਬੋਲਦਾ ਹੀ ਨਹੀਂ, ਮੈਂ ਤਾਂ ਹੱਸਣ ਵਾਲਾ, ਹਾਸੇ ਵੰਡਣ ਵਾਲਾ ਇਨਸਾਨ ਹਾਂ। ਮੈਨੂੰ 54 ਸਾਲ ਦੀ ਉਮਰ ਦੇ ਵਿੱਚ ਮੇਰੇ ਫਾਦਰ ਸਾਹਿਬ ਹੁਣ ਵੀ ਕਹਿੰਦੇ ਹੁੰਦੇ ਨੇ, ਮੇਰੀ ਵਾਈਫ, ਮੇਰਾ ਬ੍ਰਦਰ ਇੱਕੋ ਹੀ ਗੱਲ ਕਹਿੰਦੇ ਹੁੰਦੇ ਨੇ, ਉਹ ਹੁਣ ਤਾਂ ਮਚਿਓਰ ਹੋ ਜਾ, ਉਹਦੀ ਇਮੈਚਿਓਰਿਟੀ ਮੇਰੀ ਜ਼ਿੰਦਗੀ ਹੈ, ਮੈਂ ਹਾਸੇ ਵੰਡਣੇ ਨੇ, ਖੁਸ਼ੀਆਂ ਵੰਡਣੀਆਂ ਨੇ, ਖੁੱਲ੍ਹ ਕੇ ਜੀਓ, ਇੱਕ ਦਿਨ ਹੈ, ਇਸ ਤਰੀਕੇ ਨਾਲ ਖੁੱਲ੍ਹ ਕੇ ਜੀਓ ਕਿ ਕਿਸੇ ਨੂੰ ਨੁਕਸਾਨ ਨਾ ਪਹੁੰਚੇ, ਕਿਸੇ ਨੂੰ ਦੁੱਖ ਨਾ ਪਹੁੰਚੇ। ਪਰ ਠੀਕ ਹੈ, ਮੈਂ ਆਪਦੀ ਮਸਤ ਚਾਲ ਨਹੀਂ ਛੱਡੂੰਗਾ, ਇਹ ਮੇਰਾ ਵਾਅਦਾ, ਮੈਂ ਐਂ ਤਰੂੰਗਾ। ਬਿਲਕੁਲ ਜੀ, ਹੋਬੀ ਧਾਲੀਵਾਲ ਸਨ ਜੋ ਆਪਣੇ ਬਾਰੇ ਦੱਸ ਰਿਹਾ ਸੀ ਕਿ ਉਹ ਪਿੰਡ ਦੇ ਵਿੱਚ ਅਜਿਹਾ ਕਿਸੇ ਵੀ ਤਰੀਕੇ ਦਾ ਕੋਈ ਵੀ ਵਿਤਕਰਾ ਕਿਸੇ ਨਾਲ ਨਹੀਂ ਰੱਖਦੇ, ਅਤੇ ਨਾ ਹੀ ਇਸ ਮਸਲੇ ਦੇ ਵਿੱਚ ਹੋਬੀ ਧਾਲੀਵਾਲ ਹੈ। ਜਿਹੜੇ ਕੋਈ ਆਰੋਪ ਲੱਗੇ ਨੇ ਹੋਬੀ ਧਾਲੀਵਾਲ ਫਿਲਮੀ ਕਲਾਕਾਰ 'ਤੇ,
ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਉਹਦੇ ਕੋਲ ਆ ਕੇ ਉਹ ਜਿਹੜੇ ਵਹਿਮ ਨੇ ਉਹ ਦੂਰ ਕਰ ਸਕਦੇ ਨੇ ਅਤੇ ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਫਾਇਦਾ ਹੋਬੀ ਧਾਲੀਵਾਲ ਨਹੀਂ ਲੈਂਦਾ ਅਤੇ ਨਾ ਹੀ ਹੋਬੀ ਧਾਲੀਵਾਲ ਦੇ ਕਿਸੇ ਰਿਸ਼ਤੇਦਾਰ ਨੇ ਜਾਂ ਹੋਬੀ ਧਾਲੀਵਾਲ ਨੇ ਇਹ ਮਾਮਲਾ ਚੋਰੀ ਦਾ ਦਰਜ ਕਰਾਇਆ। ਇਸ ਕਰਕੇ ਇਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਹੋਬੀ ਧਾਲੀਵਾਲ ਨੂੰ ਫਸਾਇਆ ਜਾਂ ਘੜੀਸਿਆ ਜਾ ਰਿਹਾ ਹੈ ਬੇਵਜ੍ਹਾ, ਜਿਹੜੇ ਜਾਣਕਾਰੀ ਹੋਬੀ ਧਾਲੀਵਾਲ ਨੂੰ ਵੀ ਨਹੀਂ ਹੈ। ਉਮੀਦ ਹੈ ਜਲਦੀ ਜਾਂਚ ਹੋਗੀ ਅਤੇ ਜਾਂਚ ਦੇ ਵਿੱਚ ਸੱਚ ਸਾਹਮਣੇ ਆਏਗਾ। ਮਲੇਰਕੋਟਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਸੁੱਖਾ ਖੇੜੀਵਾਲਾ।